जेड़ा पुजारी ने बनाया से मैं आज कुछ थोड़े नाल गल्ला साझियां करना चाहता। आजकल इस सब्जेक्ट बड़ा विचार दे खेतर विच आया हुआ है। मेरा फिर दोहरा दिया किसी नाल कोई विरोध नहीं, हर किसी को अपनी गल कह का अधिकार है। जम जम कहे जो कुछ समझ है जा समझाना चाहता कहीं मैं कोई तरह, पर जो गुरु ने मैनू समझाया है, जो गुरु की जबान तो गुरु की रचना तो बाणी तो ही मैं थोड़े नाल साझा करना चाहता। वैसे भी ये नहीं कि अज ही तुहानू याद होगा, आप पिछले दो तीन हफ्तों तो एक सब्जेक्ट शुरू किया होया है। आपे की पछाण, गुरु की पछाण, पिछले हफ्ते तो है रब की पछाण।
कुदरती उस रब की अज के खेत्र इस गल दो सिम च रख के विचारिया जा रहा है पुजारी का रब असल रब गल भी चंगी विचारण योग है। धर्म खेत्र आस्तकों की दुनिया में इस सब्जेक्ट विचारना ही चाहिए चंगा है। पर मैं चाहना कि विचारे श्री गुरु ग्रंथ साहब को पूछ के जाए बस मसला है। इसलिए मैं थोड़े सामने श्री गुरु ग्रंथ साहब की बाणी की अगुवाई में ही कुछ कहना चाहिए। स्वामी रामानंद जी के शब्द का एक प्रमाण थोड़े समक्ष आ रहा है। बड़ा समान इकट्ठा कर लिया पूजन वास्ते पूजन चाले ब्रह्म का रब दे घर ब्रह्म दी थां रब दे घर विच पूजन तुर पई जिहड़ा घर रब दा पुजारी ने निश्चित किया सी। गुरु ने मैनू बम फड़ लिया किथे चले हैं रामानंद रब की पूजा करने वास्ते रब की पूजा करने वास्ते नहीं मैं पूछ रहा किथे चले हैं रब की पूजा करने वास्ते मैं सुन लिया तू रब की पूजा करने चले हैं पर मैं पूछना किथे चले हैं रब दे घर रब दे घर रब दा घर कोई होर है बस मैं तेरे को ये पूछना चाहना। अगले पंक्ति में एक लफज ने गुरुद्वारे किसी गुरुद्वारे किसी मस्जिद किसी मंदिर किसी चर्च विच तां जा जे रब तेरे कोल नहीं जो इहा ना होए किथे है जी मेरे कोल किथे है। हुण फिर पिछली तो कॉल आ जाओ कुदरत रब का घर है उन्हें आप साजिया है अपने वसन दूजी कुदरत साजिए कर आसन डिठो जाओ
ਇਹ ਜਗ ਸੱਚੇ ਕੀ ਹੈ ਕੋਠੜੀ ਸੱਚੇ ਪ੍ਰਭ ਵਿੱਚ ਵਾਸ, ਉਹ ਆਪ ਇਸ ਨੂੰ ਮੇਨਟੇਨ ਵੀ ਕਰਦਾ ਹੈ। ਪਰ ਰੱਬ ਘਰ ਨਹੀਂ, ਆਪ ਰੱਬ ਦਾ ਘਰ ਹੈ। ਘਰ ਨੂੰ ਅਸੀਂ ਰੱਬ ਨਹੀਂ ਆਖ ਸਕਦੇ, ਰੱਬ ਉਸ ਘਰ ਦੇ ਅੰਦਰ ਰਹਿੰਦਾ। ਘਰ ਤੇ ਰੱਬ ਵਿੱਚ ਜਿਹੜਾ ਅੰਤਰ ਹੈ ਅੱਜ ਅਸੀਂ ਉਹ ਸਮਝਦੇ। ਆਹ ਭੁਲੇਖਾ ਪੈ ਰਿਹਾ ਨਾ ਵੀ ਖੋਰੇ ਕੁਦਰਤ ਹੀ ਰੱਬ ਹੈ, ਕੁਦਰਤ ਹੀ ਰੱਬ ਹੈ। ਮੈਂ ਉਸ ਸੰਬੰਧੀ ਗੁਰਬਾਣੀ ਦੀ ਅਗਵਾਈ ਤੁਹਾਡੇ ਮੇਰੇ ਦਰਮਿਆਨ ਸਾਂਝੀ ਕਰਨਾ ਚਾਹੁੰਦਾ। ਕਹਿਣ ਲੱਗੇ ਮਨ ਵਿੱਚ ਰੱਬ ਰਹਿੰਦਾ ਹੈ, ਤਨ ਮੈਂ ਮਨੂੰ ਮਨ ਮੈਂ ਸੱਚ, ਤਾਂ ਕਿ ਮੈਂ ਰੱਬ ਅੰਦਰ ਰੱਬ ਰਹਿੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਦੋ ਲਾਈਨਾਂ ਬੜੀਆਂ ਖੂਬਸੂਰਤ ਆਖੀਆਂ, ਫੈਸਲਾ ਦੇ ਦਿੱਤਾ। ਕਹਿਣ ਲੱਗੇ ਸੱਚ ਸਮਝ, ਮੈਂ ਇਹ ਨਹੀਂ ਕਹਿੰਦਾ ਕਿ ਰੱਬ ਨੂੰ ਸੱਚ ਨਾ ਸਮਝ, ਇਸ ਤਨ ਨੂੰ ਮਿੱਥਿਆ ਸਮਝ। ਇਹਦੇ ਵਿੱਚ ਰੱਬ ਰਹਿੰਦਾ ਉਹ ਸੱਚ ਹੈ। ਪਤਾ ਨਹੀਂ ਇਹੋ ਕਾਰਨ ਰਾਮਾਨੰਦ ਨੇ ਆਪਣੇ ਮਨ ਵਿੱਚ ਰੱਬ ਵੇਖ ਲਿਆ, ਉਹਨੂੰ ਸਮਝਾ ਦਿੱਤਾ। ਪਰ ਰਾਮਾਨੰਦ ਨੇ ਕਿਤੇ ਨਹੀਂ ਆਖਿਆ ਮੈਂ ਰੱਬ ਹਾਂ। ਇੱਥੇ ਇਸ ਸ਼ਬਦ ਦੀ ਉਦਾਹਰਣ ਦਿੱਤੀ ਗਈ ਹੈ। ਰਾਮਾਨੰਦ ਨੂੰ ਪਤਾ ਲੱਗ ਗਿਆ ਮਨ ਵਿੱਚ ਰੱਬ ਹੈ, ਪਰ ਨਾ ਹੀ ਅੱਜ ਤੱਕ ਅਸੀਂ ਇਹ ਆਖਦੇ ਹਾਂ ਰਾਮਾਨੰਦ ਰੱਬ ਹੈ, ਅਤੇ ਨਾ ਹੀ ਰਾਮਾਨੰਦ ਨੇ ਆਪਣੇ ਸ਼ਬਦ ਇਸ ਸਾਰੇ ਸ਼ਬਦ ਵਿੱਚ ਕਿਤੇ ਆਖਿਆ ਮੈਂ ਹੀ ਰੱਬ ਹਾਂ। ਹਰਨਾਕਸ਼ ਵੀ ਉਹ ਕਹਿੰਦਾ ਸੀ, ਜਲੇ ਹਰਨਾਕਸ਼ ਥਲੇ ਹਰਨਾਕਸ਼। ਨਾਮਦੇਵ ਜੀ ਦਾ ਸ਼ਬਦ ਹੁਣ ਸਾਂਝਾ ਕੀਤਾ, ਸਭਾ ਘਟ ਰਾਮ ਬੋਲੇ। ਰੱਬ ਹੀ ਸਾਰਿਆਂ ਵਿੱਚ ਬੋਲਦੇ, ਕੋਈ ਦੋ ਰਿਹਾ ਨਹੀਂ, ਕਿਉਂਕਿ ਜੋਤ ਸ਼ਕਤੀ ਅੰਦਰ ਹੁੰਦੀ ਹੈ, ਸ਼ਕਤੀ ਅੰਦਰ ਹੁੰਦੀ ਹੈ, ਮਨ ਵਿੱਚ ਉਹ ਰਹਿੰਦੇ। ਇੱਕ ਨਹੀਂ ਅਨੇਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਐਗਜ਼ਾਮਪਲ ਸਾਡੇ ਸਾਹਮਣੇ। ਇੱਕ ਥਾਂ ਤੇ ਕਹਿੰਦੇ ਨੇ ਨਿਰਗੁਣ ਹਰੀਆ ਸਰਗੁਣ ਧਰੀਆ, ਨਿਰਗੁਣ ਹਰੀ ਨੇ ਸਰਗੁਣ ਇਸ ਸੰਸਾਰ ਕੁਦਰਤ ਨੂੰ ਸਾਜ ਦਿੱਤਾ, ਧਰ ਦਿੱਤਾ, ਬਣਾ ਦਿੱਤਾ। ਨਿਰਗੁਣ ਹਰੀਆ ਸਰਗੁਣ ਧਰੀਆ, ਅੱਗੇ ਕਹਿੰਦੇ ਨੇ ਕਿਸ ਰੂਪ ਵਿੱਚ ਬਣਾਇਆ, ਅਣਖ ਕੋਠੜੀਆ, ਅਣਖ ਹੀ ਕੋਠੜੀਆਂ ਬਣਾ ਦਿੱਤੀਆਂ, ਭਾਵ ਜੀਵ ਬਣਾ ਦਿੱਤੇ, ਤੇ ਫਿਰ ਇੱਕ ਨਹੀਂ ਤਰ੍ਹਾਂ ਤਰ੍ਹਾਂ ਦੇ ਬਣਾ ਦਿੱਤੇ, ਰੰਗੀ ਰੰਗੀ ਬਹਤੀ ਕਰ ਕਰ ਜਿਨਸੀ ਮਾਇਆ ਜਿਨੂੰ ਅਣਖ ਕੋਠੜੀਆ, ਭਿੰਨ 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 ਕਰੀਆ, ਭਿੰਨ ਦਾ ਮਤਲਬ ਵੱਖਰਾ, ਵੱਖਰੀਆਂ ਵੱਖਰੀਆਂ ਬਣਾ ਦਿੱਤੀ, ਭਿੰਨ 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 ਕਰ ਗਿਆ। ਫਿਰ ਕਹਿਣ ਲੱਗੇ ਵਿੱਚ ਮਨ ਕੁੱਟ ਵਰੀ ਗਿਆ, ਵਿੱਚ ਮਨ ਰੱਖ ਦਿੱਤਾ, ਗੁਰਬਾਣੀ ਹੈ, ਮੈਂ ਆਪਣੀ ਗੁਰਬਾਣੀ ਕੁਛ ਨਹੀਂ ਕਹਾਂਗਾ। ਬਸ ਅੱਜ ਦੇ ਇਸ ਮਸਲੇ 'ਤੇ ਵਿਚਾਰ ਕਰਨ ਵਾਲੇ ਵੀਰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲ ਪੁੱਛ ਸਕਦੇ, ਮੇਰੇ ਕੋਲ ਬਿਲਕੁਲ ਨਹੀਂ। ਕਹਿੰਦੇ ਨੇ ਵਿੱਚ ਮਣ ਪਟਵਰੀ ਆ, ਉਹ ਮਣ ਜਿਹੜਾ ਸੀ ਉਹ ਕੀ ਹੈ, ਨਿਜ ਮੰਦਰ ਪ੍ਰੀਆ, ਸ੍ਰੀ ਗੁਰੂ ਗ੍ਰੰਥ ਸਾਹਿਬ ਉਹ ਰੱਬ ਦਾ ਆਪਣਾ ਘਰ ਹੈ, ਨਿਜ ਮੰਦਰ ਪ੍ਰੀਆ ਪ੍ਰਿਆ ਦਾ ਤੇ ਆਨੰਦ
कर रहे हैं, उस मन में बड़ा आनंद प्रसन्न रह रहे हैं। आनंद करिया ते फिर निशानी होंगी कि न मरिया न जरिया गुरबाणी ना मरता है ना उन्हें बुढ़ापा होता जरा होता आनंद करिया न मरिया न जरिया। गुरु अर्जुन पातशाह जी ने सवैये जिथो सवैये महले पनवें शुरू हो गए श्री अखंड साहब जो सवैये शुरू होंगे ने पहले सवैये बने ने उनके सवैये महले पनवें के जरा पढ़े पहला सवैया कहते जगत जाने कौन तेरी गात सर की रखा करे आपे हर पात। अगली लाइन पढ़े उसे सोइए दी कहता है गुरु अर्जुन पातशाह कहते हैं तीन होंदिया हम मेन निशानियां ने रब दियां जिहड़ा वे हुण ये तीनों निशानियां जरा वेखियो कुदरत भी है कुदरत नूं असीं रब किवें आखांगे। गुरु अर्जुन साहब दे फैसले तो वखरा तीन निशानियां दिंदे ने इस सवैये दी इस लाइन में पढ़े कहते हैं व्यापक देखिए जगत जाने कौन तेरी गत सर्व की रखा करे आपे हर पात। अगली लाइन है अबनासी अब गत आपे आप उत्पत्त। मतलब ये तीन निशानियां एक तो वो अबनाशी है नाश नहीं होता वो अविनाशी है नाश नहीं कि कुदरत भी नाश नहीं होती असि भी कुदरत असि नाश नहीं होना अविनाशी है। जिन्हें खूबसूरत बाग बगीचे ने यह हमेशा रहने ये तो कितने रह गए धरती आकाश ते पताल भी गुरु आखदे ने धरत आकाश पताल नखत्रा चंद सूर बिनासी धरती आकाश ते पताल चंद्रमा ते सूरज ये भी बिन सके ये अविनाशी ने अविनाशी ने रब अविनाशी वो अविनाशी रहा अस इस कुदरत नू रब किवें आख सकने हाँ ये तो कह सकते हैं कि साधो ये तन मिथ्या जानो ये अविनाशी नहीं कुदरत हाँ पर या भीतर जो राम बसता है सच चुकता है पछाणो ये बन सकते पर कुदरत नू रब नहीं आख सकते बड़ा फर्क है इस गहराई में गुरबाणी की गहराई में समझ ये भी नहीं जदों आख दिता अविनाशी है पहली निशानी वो अविनाशी है ते कुदरत अविनाशी ने पताल ते आकाश ते चंद्रमा भी नाश हो गए मेहराना फिर पुजारी दा रब केड़ा होया रुकना चाहते उन्हें मेरा बोल बेनती करना चाहते सोचिए फिर पुजारी का रब केड़ा होया जेड़ा कुदरत नु पुजारी आखदा ना जेड़ा कुदरत नु रब आखदा
ਉਹ ਹੋਇਆ ਪੁਜਾਰੀ ਕਿਉਂਕਿ ਪੁਜਾਰੀ ਨੇ ਕੁਦਰਤ ਦਾ ਰੱਬ ਬਣਾਇਆ ਜਦੋਂ ਉਹਨੇ ਆਖਿਆ ਅੱਗ ਦੀ ਪੂਜਾ ਕਰ ਜਦੋਂ ਉਹਨੇ ਆਖਿਆ ਚੰਦਰਮਾ ਦੀ ਪੂਜਾ ਕਰ ਜਦੋਂ ਉਹਨੇ ਆਖਿਆ ਸੂਰਜ ਨੂੰ ਪਾਣੀ ਦੇ ਗੁਰੂ ਨਾਨਕ ਨੇ ਤਾਂ ਮੰਨਿਆ ਨਹੀਂ ਸੂਰਜ ਨੂੰ ਪਾਣੀ ਦੇ ਜਦੋਂ ਉਹਨੇ ਆਖਿਆ ਦਰਖਤਾਂ ਦੀ ਪੂਜਾ ਕਰ ਲੈ ਪੱਥਰਾਂ ਦੀ ਪੂਜਾ ਕਰ ਇਹ ਤਾਂ ਪੁਜਾਰੀ ਦਾ ਰੱਬ ਤਾਂ ਉਹ ਸੀ ਜਿਹੜਾ ਕੁਦਰਤ ਨੂੰ ਪੂਜ ਰਿਹਾ ਸੀ ਜਿਹੜਾ ਕੁਦਰਤ ਨੂੰ ਪੂਜ ਰਿਹਾ ਨਾ ਉਹਨੂੰ ਪਤਾ ਹੋਵੇ ਕਿ ਜਿਹੜਾ ਉਹ ਰੱਬ ਕੁਦਰਤ ਨੂੰ ਬਣਾ ਰਿਹਾ ਉਹ ਪੁਜਾਰੀ ਦਾ ਰੱਬ ਹੈ ਜਿਹੜਾ ਆਖਦਾ ਕੁਦਰਤ ਰੱਬ ਹੈ ਅਸਲ ਪੁਜਾਰੀ ਦਾ ਰੱਬ ਇਹੋ ਤਾਂ ਪੁਜਾਰੀ ਨੇ ਆਖਿਆ ਉਹਨੇ ਆਖਿਆ ਕਿ ਨਹੀਂ ਕੁਦਰਤੀ ਰੱਬ ਹੈ ਲੈ ਪੂਜਾ ਕਰੀ ਚੱਲ ਪੱਥਰਾਂ ਦੀ ਵੀ ਕਰੀ ਚੱਲ ਸੂਰਜ ਦੀ ਵੀ ਕਰੀ ਚੱਲ ਚੰਦਰਮਾ ਦੀ ਵੀ ਕਰੀ ਚੱਲ ਪਰ ਗੁਰੂ ਕਹਿੰਦਾ ਨਹੀਂ ਮਹਿਰਾਣਾ ਉੱਥੇ ਤਿੰਨ ਲਫ਼ਜ਼ ਨੇ ਅਬਨਾਸੀ ਪਹਿਲੀ ਨਿਸ਼ਾਨੀ ਅਵਗਤ ਪਹੁੰਚ ਤੋਂ ਪਰੇ ਅੱਗੇ ਕੀ ਹੈ ਉਹ ਹੈ ਆਪੇ ਆਪ ਉਤਪਤ ਆਪਣੇ ਆਪ ਤੋਂ ਪੈਦਾ ਹੋਣ ਵਾਲਾ ਦੱਸੋ ਕੁਦਰਤ ਦੀ ਕੋਈ ਚੀਜ਼ ਹੈ ਜਿਹੜੀ ਆਪਣੇ ਆਪ ਤੋਂ ਆਪੇ ਹੀ ਪੈਦਾ ਹੋਈ ਹੋਵੇ ਉਹਦਾ ਕੋਈ ਬੀਜ ਹੈ ਫਿਰ ਉਹ ਕਿਸੇ ਦੀ ਗੁਲਾਮ ਹੈ ਪਾਣੀ ਉਹਨੂੰ ਚਾਹੀਦਾ ਜਾਂ ਹਵਾ ਚਾਹੀਦੀ ਜਿਹੜੀ ਗੁਲਾਮੀ ਮਹਿਸੂਸ ਕਰਦੀ ਜਿਹੜੀ ਚੀਜ਼ ਨੂੰ ਅੱਗੇ ਫਿਰ ਕਿਸੇ ਚੀਜ਼ ਦੀ ਮੁਤਾਜੀ ਹੈ ਉਹ ਰੱਬ ਕਿਵੇਂ ਹੋਇਆ ਕੁਦਰਤ ਦੀ ਹਰ ਇੱਕ ਚੀਜ਼ ਨੂੰ ਅੱਗੇ ਗੁਲਾਮੀ ਹੈ ਇਵਨ ਚੰਦ ਸੂਰਜ ਨੂੰ ਹੀ ਕਹਿ ਦਿੱਤਾ ਭੈ ਵਿੱਚ ਸੂਰਜ ਭੈ ਵਿੱਚ ਚੰਦ ਉਹ ਕਰੋੜ ਸਾਰੇ ਅਤੇ ਉਹ ਜਿਹੜਾ ਹੈ ਬੜੀ ਖੂਬਸੂਰਤ ਗੱਲ ਬਾਬਾ ਰਮਦਾਸ ਨੇ ਵੀ ਆਖੀ ਕਹਿਣ ਲੱਗੇ ਸਗਲ ਸਮਗਰੀ ਦਰੇ ਵਿਆਪੀ ਗੁਰੂ ਕਹਿੰਦਾ ਹੈ ਜਿੰਨੀ ਸ੍ਰਿਸ਼ਟੀ ਹੈ ਜਿੰਨੀ ਪ੍ਰਿਥਵੀ ਹੈ ਜਿੰਨੀ ਕੁਦਰਤ ਹੈ ਉਹ ਕਿਸੇ ਦੇ ਪੈਰ ਵਿੱਚ ਉਹਨੂੰ ਹਰ ਕਿਸੇ ਦੇ ਪਿੱਛੇ ਕੋਈ ਡਰ ਖਲੋਤਾ ਹੈ ਸਗਲ ਸਮਗਰੀ ਦਰੇ ਵਿਆਪੀ ਬਿਨ ਡਰ ਕਰਨੇ ਹਾਰਾ ਬਣੀ ਕਿਉਂਕਿ ਹਰ ਚੀਜ਼ ਆਪਣੇ ਆਪ ਤੋਂ ਉਤਪਤ ਨਹੀਂ ਜਿੰਨੀ ਕੁਦਰਤ ਹੈ ਉਹ ਆਪਣੇ ਆਪ ਤੋਂ ਉਤਪਤ ਨਹੀਂ ਉਹਨੂੰ ਕੋਈ ਬਣਾਉਣ ਵਾਲਾ ਹੈ ਦੂਜੀ ਕੁਦਰਤ ਸਾਜੀ ਹੈ ਜਿਹੜਾ ਬਣਾਉਂਦਾ ਹੈ ਉਹ ਢੰਗਦਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲ ਪੁੱਛੋ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇੱਕ ਲਫ਼ਜ਼ ਇੱਕ ਲਾਈਨ ਵਿੱਚ ਫੈਸਲਾ ਖਿਨਮੈ ਥਾਪ ਉਥਾਪੇ ਕੁਦਰਤ ਸਭ ਕਰਨ ਕਰਤੇ ਤੇ ਕਾਰਨਾ ਗੁਰਬਾਣੀ ਨੂੰ ਤੁਸੀਂ ਬੇਸ਼ੱਕ ਨੋਟ ਕਰ ਲਓ ਸੁਣਨ ਵਾਲੇ ਵੀਰ ਜਿੱਥੇ ਜਿੱਥੇ ਬੈਠੇ ਨੇ ਨੋਟ ਕਰ ਲੈ ਜਿੱਥੇ ਲਫ਼ਜ਼ ਨੇ ਕਹਿੰਦੇ ਨੇ ਖਿਣਮੈ ਥਾਪ ਉਥਾਪੇ ਕੁਦਰਤ ਸਭ ਕਰਤੇ ਤੇ ਕਾਰਨਾ ਕਰਤੇ ਦੇ ਹੱਥ ਵਿੱਚ ਹੈ ਉਹ ਖਿਣ ਵਿੱਚ ਕੁਦਰਤ ਨੂੰ ਥਾਪ ਵੀ ਸਕਦਾ ਨਾਸ ਵੀ ਕਰ ਸਕਦਾ ਫਿਰ ਕੁਦਰਤ ਰੱਬ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਆਖਣ ਵਾਲੇ ਹੋ ਮੰਨੋ ਵੀ ਆਉਂਦੀ ਗੱਲ ਸਮਝੋ ਵੀ ਆਉਂਦੀ ਗੱਲ ਗੁਰੂ ਆਖ ਰਿਹਾ ਖਿਨ ਮੈਂ ਥਾਪ ਉਥਾਪੇ ਕੁਦਰਤ ਸਭ ਕਰਤੇ ਕੇ ਕਾਰਨਾ ਇੱਥੇ ਬਸ ਨੇ ਭਾਈ ਗੁਰਦਾਸ ਜੀ ਨੇ ਬੜੀ ਖੂਬਸੂਰਤ ਗੱਲ ਆਖੀ ਰਾਤ ਵੀ ਸ੍ਰੀ ਗੁਰੂ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹੁਕਮਨਾਮਾ ਆਇਆ ਸੀ ਉਹ ਵੀ ਹੁੰਦੀ ਲਾਈਨ ਸਰਚ ਕਰਦਾ ਮੈਂ ਜਦੋਂ ਹੁਕਮਨਾਮਾ ਆਇਆ ਉਦੋਂ ਹੀ ਸੋਚ ਰਿਹਾ ਸਾਂ ਭਾਈ ਗੁਰਦਾਸ ਜੀ ਨੇ ਇੱਕ ਗੱਲ ਆਖੀ ਕਹਿਣ ਲੱਗੇ ਸੰਸਾਰ ਦੀ ਪਰੇਸ਼ਾਨੀ ਕੀ ਹੈ ਜਿੱਥੇ ਗੁਰੂ ਸਾਹਿਬ ਨੇ ਇਹ ਆਖਿਆ ਨਾ ਖਿਣ ਮੈਂ ਥਾਪ ਉਥਾਪੇ ਕੁਦਰਤ ਸਭ ਕਰਤੇ ਕੇ ਕਾਰਨ ਭਾਈ ਗੁਰਦਾਸ ਜੀ ਨੇ ਇੱਕ ਲਫ਼ਜ਼ ਕਹਿ ਦਿੱਤੇ ਕਹਿੰਦਾ ਕਰਤਾ ਕਿਨੇ ਨਾ ਦੇਖਿਓ ਕੁਦਰਤ ਅੰਦਰ ਭਰਨ ਕੁਲਾ ਹੈ ਲਓ ਆ ਜੀ ਭਾਈ ਗੁਰਦਾਸ ਜੀ ਦਾ ਫੈਸਲਾ ਕਹਿੰਦਾ ਮੁਸ਼ਕਿਲ ਇਹ ਬਣ ਗਈ ਵੀ ਕਰਤਾ ਕਿਸੇ ਨੂੰ ਦੇਖਿਆ ਨਹੀਂ ਕੁਦਰਤ ਹਰ ਕਿਸੇ ਨੂੰ ਦਿਸ ਰਹੀ ਇਸ ਲਈ ਲੋਕ ਕੁਦਰਤ ਦੇ ਭਰਮ ਵਿੱਚ ਪੈ ਗਏ ਨਹੀਂ ਵੀ ਇਹੋ ਹੀ ਰੱਬ ਹੈ
ਅੱਗ ਨੂੰ ਪੂਜੀ ਚੱਲੋ, ਪਾਣੀ ਨੂੰ ਪੂਜੀ ਚੱਲੋ, ਸੂਰਜ ਨੂੰ ਪੂਜੀ ਚੱਲੋ, ਚੰਦਰਮਾ ਨੂੰ ਪੂਜੀ ਚੱਲੋ, ਕਿਉਂਕਿ ਦਿਸਦੇ ਨੇ ਮੈਨੂੰ, ਕਰਤਾ ਤਾਂ ਦਿਸਦਾ ਹੀ ਨਹੀਂ ਜਿਹਨੇ ਪੈਦਾ ਕੀਤੇ ਨੇ। ਵਾਹਿਗੁਰੂ ਸਾਹਿਬ ਜੀ ਦਾ ਇੱਕ ਲਾਈਨ ਦਾ ਲਫ਼ਜ਼ ਕਹਿੰਦੇ ਨੇ, ਕਰਤਾ ਕਿਹਨੇ ਨਾ ਦੇਖਿਓ, ਕੁਦਰਤ ਅੰਦਰ ਭਰਮ ਭੁਲਾਏ। ਆਹ ਜਿੰਨੇ ਲੋਕ ਭਰਮ ਭੁੱਲੇ ਫਿਰਦੇ ਨੇ ਨਾ, ਕੁਦਰਤ ਨੂੰ ਹੀ ਰੱਬ ਸਮਝਦੇ ਨੇ, ਆਖਦੇ ਨੇ ਕੁਦਰਤ ਹੀ ਰੱਬ ਹੈ, ਕੁਦਰਤ ਹੀ ਰੱਬ ਹੈ, ਤੇ ਫਿਰ ਤਾਂ ਇਸੇ ਦੀ ਪੂਜਾ ਹੋਣੀ ਚਾਹੀਦੀ। ਫਿਰ ਤਾਂ ਦਰਸ਼ਨ ਸਿੰਘ ਵੀ ਰੱਬ ਹੈ, ਜਿਸ ਦਿਨ ਦਰਸ਼ਨ ਸਿੰਘ ਮਰੇਗਾ ਉਸ ਦਿਨ ਰੱਬ ਮਰ ਜਾਏਗਾ। ਬੜੀ ਅਜੀਬ ਘਟਨਾ ਹੈ ਜੇ ਅਸੀਂ ਇੱਕ ਗੱਲ ਨੂੰ ਨਹੀਂ ਸਮਝਾਂਗੇ। ਮੇਰੇ ਵਰਗੇ ਅਨੇਕਾਂ ਪੈਦਾ ਹੋਏ, ਅਨੇਕਾਂ ਪੈਦਾ ਹੋ ਜਾਣਗੇ, ਰੱਬ ਮਰਦਾ ਨਹੀਂ, ਉਹ ਅਭਿਲਾਸ਼ੀ ਆਇਆ ਹੈ, ਉਹ ਨਾਸ਼ਵੰਤ ਨਹੀਂ। ਜੇ ਅਸੀਂ ਆਖਾਂਗੇ ਮੇਰੇ ਵਿੱਚ ਰੱਬ ਹੈ, ਇਹ ਤਾਂ ਠੀਕ ਮੰਨ ਸਕਦੇ ਹਾਂ, ਕਿਉਂਕਿ ਇਹ ਗੱਲ ਗੁਰੂ ਤੇਗ ਬਹਾਦਰ ਸਾਹਿਬ ਦੀ ਫਿਰ ਲਾਈਨ ਪੜ੍ਹਾਂ, ਉਹਨਾਂ ਕਹਿ ਦਿੱਤੀ, ਸਾਧੋ ਇਹ ਤਨ ਮਿਥਿਆ ਜਾਣੋ, ਜਾਂ ਭੀਤਰ ਜੋ ਰਾਮ ਬਸਦਾ ਹੈ ਸਾਚੋ ਤਾਂ ਪਛਾਣੋ। ਇਹ ਤਾਂ ਕਹਿ ਸਕਦੇ ਹਾਂ ਮੇਰੇ ਵਿੱਚ ਰੱਬ ਦਾ ਨਿਵਾਸ ਹੈ, ਤੇਰੇ ਵਿੱਚ ਵੀ ਰੱਬ, ਹਰ ਥਾਂ 'ਤੇ ਰੱਬ ਦਾ ਨਿਵਾਸ ਹੈ, ਸਭਨੀ ਥਾਂ ਰਵਿਆ ਰੱਬ ਸਾਰਿਆਂ ਵਿੱਚ ਵੱਸਦਾ ਹੈ। ਪਰ ਇਹ ਨਹੀਂ ਕਹਿ ਸਕਦੇ ਕਿ ਸਾਰੇ ਰੱਬ ਨੇ, ਫਿਰ ਕੀੜੀ ਦੀ ਵੀ ਪੂਜਾ ਕਰੋਗੇ, ਹਾਥੀ ਦੀ ਵੀ ਪੂਜਾ ਕਰੋ, ਰੱਬ ਦੀ ਤਾਂ ਪੂਜਾ ਹੋ। ਕੁਦਰਤ ਰੱਬ ਹੋ ਨਹੀਂ ਸਕਦੀ, ਕਿਉਂਕਿ ਕੁਦਰਤ ਨਾਸ਼ਵੰਤ ਹੈ। ਮਨੁੱਖ ਨੂੰ ਭੁਲੇਖਾ ਇਹ ਪੈ ਗਿਆ ਹੈ ਕਿ ਤਾਦਰੇ ਨੂੰ ਦਿਸਿਆ ਨਹੀਂ ਤੇ ਕੁਦਰਤ ਦਿਸਦੀ ਹੈ, ਉਸੇ ਦੀ ਪੂਜਾ ਚ ਲੱਗ ਪਿਆ। ਰੱਬ ਦਾ ਹੁਕਮਨਾਮਾ ਕੀ ਸੀ? ਨਦਰੀ ਆਵੇ ਤਿਸ ਸਿਓ ਮੋਹ, ਬਿਲਕੁਲ ਸਮੇਂ ਸਮੇਂ ਰਿਹਾ। ਅਖੇ ਜਿਹੜੀ ਚੀਜ਼ ਦਿਸਦੀ ਹੈ ਰਹੇ ਮੇਰੇ ਮਾਲਕ, ਮੇਰਾ ਉਸੇ ਨਾਲ ਹੀ ਮੋਹ ਪੈ ਗਿਆ, ਤੂੰ ਦਿਸਦਾ ਨਹੀਂ, ਕਿਉਂ ਮਿਲੀਏ ਪ੍ਰਭ ਅਵਨਾਸੀ ਤੋਏ, ਮੈਂ ਤੈਨੂੰ ਕਿਵੇਂ ਮਿਲਾਂ, ਕਿਉਂਕਿ ਤੂੰ ਦਿਸਦਾ ਨਹੀਂ, ਕੁਦਰਤ ਮੈਨੂੰ ਦਿਸ ਰਹੀ ਹੈ, ਚੰਦ ਸੂਰਜ ਤਾਰੇ ਆਕਾਸ਼ ਪਤਾਲ ਧਰਤੀ ਪੁੱਤਰ ਦਈਆਂ ਇਹ ਸਭ ਕੁਝ ਮੈਨੂੰ ਦਿਸ ਰਹੇ ਨੇ, ਮੈਂ ਇਹਨਾਂ ਨੂੰ ਰੱਬ ਸਮਝ ਕੇ ਪੂਜੀ ਜਾਣਾ, ਤੂੰ ਮੈਨੂੰ ਦਿਸਦਾ ਨਹੀਂ। ਗੁਰਬਾਣੀ ਦੇ ਲਫ਼ਜ਼ ਰੱਬ ਦੇ ਹੁਕਮ ਨਾਲ ਸੀ। ਕਹਿਣ ਲੱਗੇ ਨਦਰੀ ਆਵੇ ਕਿਸ ਸਿਓ ਮੋਹ, ਕਿਉਂ ਮਿਲੀ ਹੈ ਪ੍ਰਭ ਅਵਨਾਸੀ ਤੋਰੇ, ਮੈਂ ਤੇਰੇ ਤੱਕ ਕਿਵੇਂ ਪਹੁੰਚਿਆ, ਤੂੰ ਮੈਨੂੰ ਦਿਸਦਾ ਨਹੀਂ ਆ, ਮੈਨੂੰ ਦਿਸਦੇ ਨੇ ਮੇਰੇ ਰਾਹ ਤੇ ਰੋੜਾ ਨੇ। ਰੱਬ ਦੇ ਮੇਰੇ ਦਰਮਿਆਨ ਕੁਦਰਤ ਹੀ ਇੱਕ ਦੀਵਾਰ ਹੈ ਜਿਹਨੂੰ ਮੈਂ ਪੂਜਣਾ ਚਾਹੁੰਦਾ, ਜਿਹਨੂੰ ਮੈਂ ਰੱਬ ਸਮਝ ਲਿਆ, ਉਹ ਦੀਵਾਰ ਹੈ। ਰੱਬ ਤੇ ਮੇਰੇ ਮਿਲਾਪ ਵਿੱਚ ਸਭ ਤੋਂ ਵੱਡਾ ਵਿਘਨ ਇਹ ਹੋਇਆ ਕਿ ਮੈਂ ਕੁਦਰਤ ਨੂੰ ਰੱਬ ਸਮਝ ਲਿਆ ਹੈ। ਇਸੇ ਲਈ ਭਾਈ ਗੁਰਦਾਸ ਨੇ ਆਖ ਦਿੱਤਾ, ਕਹਿਣ ਲੱਗੇ ਕਰਤਾ ਕਿਨੇ ਨਾ ਦੇਖਿਓ, ਕੁਦਰਤ ਅੰਦਰ ਭਰਮ ਭੁਲਾਏ। ਮਨੁੱਖ ਕੁਦਰਤ ਵਿੱਚ ਹੀ ਭਰਮ ਗਿਆ, ਕਹਿਣ ਲੱਗੇ ਹੋਈ ਰੱਬ ਉਹ ਕਿੰਨੇ ਵੇਖਿਆ ਹੈ, ਇਹੋ ਕਹਿੰਦਾ ਨਾ ਉਹ ਕਿੰਨੇ ਵੇਖਿਆ ਹੈ, ਇਹ ਦਿਸਦਾ ਹੈ। ਬਲਕਿ ਫਿਰ ਮੈਂ ਇੱਕ ਅਰਜ਼ ਕਰਾਂ, ਕੁਦਰਤ ਨੂੰ ਮਾੜਾ ਆਕੇ ਜਾਂ ਕੁਦਰਤ ਨੂੰ ਖਤਮ ਨਹੀਂ ਕਰਨਾ, ਉਹ ਉਹਦਾ ਘਰ ਹੈ, ਘਰ ਹੈ, ਘਰ ਨੂੰ ਢਾਉਣਾ ਨੇ, ਸੰਭਾਲਣਾ, ਪਰ ਉਹਨੂੰ ਘਰ ਦਾ ਮਾਲਕ ਨਹੀਂ ਸਮਝਣਾ, ਉਹਨੂੰ ਰੱਬ ਨਹੀਂ ਸਮਝਣਾ, ਉਹ ਕੁਦਰਤ ਹੈ। ਸ੍ਰੀ ਗੋਬਿੰਦ ਸਾਹਿਬ ਨੇ ਇੱਕ ਗੱਲ ਬੜੀ ਖੂਬਸੂਰਤ ਆਖੀ, ਕਹਿਣ ਲੱਗੇ ਰੱਬ ਕੁਦਰਤ ਜਿਹੜੀ ਹੈ ਕਿ ਕਹਿਣ ਲੱਗੇ ਉਹਦੇ ਰਾਹੀਂ ਰੱਬ ਪਛਾਣਿਆ ਜਾਂਦਾ ਹੈ, ਕੁਦਰਤ ਦੇ ਰਾਹੀਂ ਰੱਬ ਦੀ ਪਛਾਣ ਹੁੰਦੀ, ਕਿਉਂਕਿ ਘਰ ਦੇ ਰਾਹੀਂ ਆਪਾਂ ਕਿਸੇ ਨੂੰ ਮਿਲਦਾ, ਇਹ ਤਾਂ ਹੈ ਨਹੀਂ ਵੀ ਘਰ ਦੀ ਲੋੜ ਨਹੀਂ, ਰੱਬ ਨੇ ਬਣਾਇਆ ਘਰ ਕੁਦਰਤ। ਇਸ ਲਈ ਬਾਗਾਂ ਬਗੀਚਿਆਂ ਨੂੰ, ਸਰਿਆਵਲ ਨੂੰ, ਖੂਬਸੂਰਤੀ ਨੂੰ ਸੰਭਾਲੋ, ਬਣਾਇਆ ਉਹ ਤੋੜੋ ਨਾ, ਖਤਮ ਨਾ ਕਰੋ, ਪਰ ਇੱਕ ਖਿਆਲ ਕਰਿਓ
ਕਹਿਣ ਲੱਗੇ ਇਹ ਉਹਦੀ ਪਛਾਣ ਦਾ, ਜਦੋਂ ਤੁਸੀਂ ਵੇਖੋ ਨਾ ਬੜਾ ਖੂਬਸੂਰਤ ਫੁੱਲ ਖਿੜਿਆ ਹੋਇਆ, ਉਹਦੇ ਰੰਗ ਖਿੜੇ ਹੋਏ, ਅਤੇ ਉਹਨੂੰ ਰੱਬ ਨਾ ਆਖੋ ਆਖੋ ਆਹਾ ਰੰਗਕਾਰ ਕਿੰਨਾ ਖੂਬਸੂਰਤ ਹੋਵੇਗਾ ਜਿਹਨੇ ਆਹ ਫੁੱਲ ਵਿੱਚ ਰੰਗ ਭਰ ਦਿੱਤੇ ਨੇ। ਲਓ ਆਹ ਪਛਾਣ ਦਾ ਜਿਹੜੀ ਹੈ, ਕੁਦਰਤ ਜਿਹੜੀ ਹੈ ਉਹ ਸ਼ਨਾਖਤ ਹੈ ਰੱਬ ਦੀ, ਗੁਰਬਾਣੀ ਦੇ ਲਫ਼ਜ਼ ਨੇ ਕੁਦਰਤ ਰੱਬ ਦੀ ਸ਼ਨਾਖਤ ਹੈ। ਸ਼ਨਾਖਤ ਦਾ ਮਤਲਬ ਹੁੰਦਾ ਹੈ ਉਹਦੀ ਪਛਾਣ ਦਾ ਜ਼ਰੀਆ। ਆਪਾਂ ਬਾਹਰ ਦਰਵਾਜ਼ੇ 'ਤੇ ਭਲਾ ਜੇ ਨਿਸ਼ਾਨ ਸਾਹਿਬ ਲਾਇਆ ਹੋਵੇ, ਜਿਵੇਂ ਗੁਰਦੁਆਰਿਆਂ ਦੇ ਦਰਵਾਜ਼ੇ 'ਤੇ ਹੁੰਦੇ ਨੇ, ਅਤੇ ਕਿਸੇ ਹੀ ਹੁੰਦੇ ਨੇ, ਗੁਰਦੁਆਰਿਆਂ ਦੀ ਪਛਾਣ ਹੋ ਜਾਏ। ਪਰ ਨਿਸ਼ਾਨ ਸਾਹਿਬ ਗੁਰਦੁਆਰਾ ਤਾਂ ਨਹੀਂ ਨਾ, ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਾ ਹੋਵੇ, ਗੁਰੂ ਘਰ ਵੀ ਨਾ ਹੋਵੇ, ਅਤੇ ਬਾਹਰ ਨਿਸ਼ਾਨ ਸਾਹਿਬ ਲੱਗਾ ਹੋਵੇ, ਉਸੇ ਨੂੰ ਮੱਥਾ ਟੇਕੀ ਜਾਓਗੇ, ਉਸੇ ਦੀ ਪੂਜਾ ਕਰੀ ਜਾਓਗੇ, ਗੱਲ ਹੋ ਹੀ ਨਹੀਂ ਸਕਦੀ। ਉਹ ਤਾਂ ਪਛਾਣ ਹੈ। ਨਿਸ਼ਾਨ ਸਾਹਿਬ ਦਾ ਅਰਥ ਕੇਵਲ ਗੁਰਦੁਆਰੇ ਦੀ ਪਛਾਣ ਹੈ, ਤਾਂ ਕਿ ਦੂਰੋਂ ਪਤਾ ਲੱਗ ਜਾਏ। ਉੱਚੇ ਨਿਸ਼ਾਨ ਸਾਹਿਬ ਇਸੇ ਲਾਏ ਜਾਂਦੇ ਨੇ, ਦੂਰੋਂ ਪਤਾ ਲੱਗ ਜਾਏ ਇਹ ਗੁਰਦੁਆਰਾ ਹੈ। ਜਿੰਨੀ ਕੁਦਰਤ ਹੈ ਇਹ ਰੱਬ ਦੀ ਸ਼ਨਾਖਤ ਦਾ ਇੱਕ ਜ਼ਰੀਆ ਹੈ। ਸ਼ਨਾਖਤ ਕੁਦਰਤੀ, ਗੁਰਬਾਣੀ ਕਹਿੰਦੀ ਸ਼ਨਾਖਤ ਕੁਦਰਤੀ, ਕੁਦਰਤ ਦੇ ਰਾਹੀਂ ਰੱਬ ਦੀ ਸ਼ਨਾਖਤ ਹੁੰਦੀ ਹੈ, ਪਛਾਣ ਹੁੰਦੀ ਹੈ। ਜਿਹਨੇ ਇੰਨੀ ਖੂਬਸੂਰਤ ਕੁਦਰਤ ਆਪਣੇ ਵਸਣ ਲਈ ਘਰ ਬਣਾਇਆ ਹੈ, ਭਲਾ ਉਹ ਮੇਰਾ ਮਾਲਕ ਕਿੱਡਾ ਮਹਾਨ ਹੈ। ਬਸ ਆਹ ਚੀਜ਼ ਪਛਾਣਨੀ ਹੈ। ਉਹ ਸਾਰਿਆਂ ਵਿੱਚ ਰਹਿੰਦਾ, ਹਰ ਥਾਂ 'ਤੇ ਬੋਲ ਰਿਹਾ, ਪਰ ਕੁਦਰਤ ਸਾਰੀ ਅਵਿਨਾਸ਼ੀ ਨਹੀਂ, ਨਾਸ਼ਵੰਤ ਹੈ। ਉਹਨੂੰ ਜਦੋਂ ਮਰਜ਼ੀ, ਜਿਵੇਂ ਆਪਣਾ ਮਕਾਨ ਜਦੋਂ ਮਰਜ਼ੀ ਢਾਹ ਕੇ ਨਵਾਂ ਬਣਾ ਲਈਦਾ, ਜਦੋਂ ਦਿਲ ਚਾਹੇ ਸਾਨੂੰ ਤਾਂ ਆਪਣਾ ਮਕਾਨ ਬਣਾਉਣ ਲੱਗਿਆਂ ਤੇ ਢਾਹੁਣ ਲੱਗਿਆਂ ਦੇਰ ਲੱਗਦੀ ਹੈ, ਉਹਨੂੰ ਕੁਦਰਤ ਤੇ ਬਣਾਉਣ ਲੱਗਿਆਂ ਤੇ ਢਾਹੁਣ ਲੱਗਿਆਂ ਇੱਕ ਖਿਣ ਲੱਗਦਾ ਹੈ। ਖਿਣ ਮੈਂ ਆਪ ਉਥਾਪੇ ਕੁਦਰਤ ਸਭ ਕਰਤੇ, ਉਹਦਾ ਘਰ ਹੈ, ਉਹ ਜਦੋਂ ਮਰਜ਼ੀ ਢਾਹ ਲਵੇ, ਜਦੋਂ ਮਰਜ਼ੀ ਬਣਾ ਲਏ, ਜਿਉਂ ਜਾਂ ਮਰਜ਼ੀ ਬਣਾ ਦੇਵੇ, ਉਹ ਉਹਦੀ ਮਰਜ਼ੀ 'ਤੇ। ਅਸੀਂ ਤਾਂ ਸਿਰਫ ਉਹਦੀ ਸ਼ਨਾਖਤ ਕਰਨੀ ਕਿ ਰੱਬ ਇੱਥੇ ਰਹਿੰਦਾ, ਉਹਨੂੰ ਰੱਬ ਨਹੀਂ ਮੰਨਣਾ। ਬਸ ਆਹ ਇੱਕ ਫਰਕ ਸਮਝਣ ਵਾਲਾ ਹੈ, ਗੁਰ ਦਾ ਉਹ ਘਰ ਵਿੱਚ ਹੈ, ਇਹਦੇ ਵਿੱਚ ਕੋਈ ਹੋ ਰਿਹਾ ਨਹੀਂ, ਸਭ ਹੈ ਘੱਟ ਆਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਉਹ ਬੋਲੇ ਗਏ। ਬੋਲਦਾ ਉਹ ਸਾਰਿਆਂ ਵਿੱਚ ਹੈ, ਵਸਦਾ ਉਹ ਸਾਰੀ ਕੁਦਰਤ ਵਿੱਚ ਹੈ, ਪਰ ਕੁਦਰਤ ਰੱਬ ਨਹੀਂ। ਬਸ ਆਹ ਫਰਕ ਸਮਝਣਾ, ਰੱਬ ਅਵਿਨਾਸ਼ੀ ਹੈ, ਕੁਦਰਤ ਨਾਸ਼ਵੰਤ ਹੈ। ਗੁਰਬਾਣੀ ਦੀ ਫਿਰ ਆਪਾਂ ਉਹ ਲਾਈਨ ਬਾਬਾ ਨਾਨਕ ਜੀ ਦੀ ਪੜ੍ਹੀਏ, ਕਹਿੰਦੇ ਨੇ ਸ਼ਬਦ ਵਿੱਚ ਅੰਦਰ ਰਾਮ ਬੋਲਣ ਦੀ ਗੱਲ ਕਰਨ ਵਾਲਾ ਏਕਲ ਮਾਟੀ ਕੁੰਚਰ ਕੀਟੀ ਭਾਜਨ ਹੈ, ਅਸਥਾਮਰ ਜੰਗਮ ਕੀਟ ਪਤੰਗਮ ਘੜ ਘਟ ਰਾਮ ਸਮਾਨਾ ਹੈ। ਕਹਿਣ ਵਾਲਾ ਨਾਮ ਦੇਵ ਕਿਸੇ ਥਾਂ 'ਤੇ ਇਹ ਨਹੀਂ ਕਹਿੰਦਾ ਇਸ ਸ਼ਬਦ ਵਿੱਚ ਕਿ ਮੈਂ ਰੱਬ ਹਾਂ, ਉਹ ਕਹਿੰਦਾ ਅੰਦਰ ਰਹਿੰਦਾ ਰੱਬ, ਘਰ ਉਹਦੀ ਮਰਜ਼ੀ ਦਾ ਬਣਿਆ, ਉਹਨੇ ਜਦੋਂ ਮਰਜ਼ੀ ਹੁਕਮ ਕਰਨਾ ਘਰ ਪੈ ਜਾਣਾ ਹੈ। ਕਹਿਣ ਲੱਗੀ ਸਭੇ
ਗੁਰਬਾਣੀ ਦੇ ਫੈਸਲੇ ਆਪਾਂ ਭਰਿਓ ਆਪਣੇ ਕਿਆਫੇ ਕਿਉਂ ਦਿੰਦੇ ਹਾਂ ਆਪਣੀਆਂ ਵਿਚਾਰਾਂ ਅਸੀਂ ਕਿਉਂ ਸੰਸਾਰ 'ਤੇ ਠੋਸਦੇ ਹਾਂ ਅਤੇ ਆਖਦੇ ਹਾਂ ਲੋਕਾਂ ਨੂੰ ਮੰਨਣੀਆਂ ਹੀ ਪੈਣਗੀਆਂ ਨਹੀਂ ਸੱਚ ਸੱਚ ਹੈ ਅਤੇ ਗੁਰਬਾਣੀ ਸੱਚ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਬਾਰ ਬਾਰ ਆਖ ਦਿੱਤਾ ਹੈ ਸਤਿਗੁਰੂ ਕੀ ਬਾਣੀ ਸਤ ਸਤ ਕਰ ਜਨਮ ਗੁਰ ਸਿੱਖੋ ਹਰ ਕਰਤਾ ਆਪ ਮੋਹ ਬਣਾਏ ਇਸ ਲਈ ਗੁਰਬਾਣੀ ਦਾ ਸਤ ਸਮਝੀਏ ਜੇ ਅਸੀਂ ਕੁਦਰਤ ਨੂੰ ਰੱਬ ਆਖਾਂਗੇ ਤਾਂ ਪੁਜਾਰੀ ਅਸੀਂ ਹੋਵਾਂਗੇ ਕਿਉਂਕਿ ਪੁਜਾਰੀ ਨੇ ਹੀ ਕੁਦਰਤ ਨੂੰ ਰੱਬ ਕਹਿ ਕੇ ਹੁਣ ਤੱਕ ਲੋਕਾਂ ਨੂੰ ਪੂਜਾ 'ਚ ਲਾਇਆ ਹੈ ਜਿਹਨੂੰ ਅਸੀਂ ਕਰਮ ਕਾਂਡ ਆਖਦੇ ਹਾਂ ਜਿਨ੍ਹਾਂ ਨੂੰ ਗੁਰੂ ਨਾਨਕ ਨੇ ਕੰਡੇਮ ਕੀਤਾ ਮੈਂ ਸੂਰਜ ਦੀ ਪੂਜਾ ਨਹੀਂ ਕਰਨੀ ਮੈਂ ਜਨੇਬ ਨਹੀਂ ਪਾਉਣਾ ਵਿਸ਼ਵਾਸ ਕਰਿਓ ਉਹ ਸਾਰੀ ਕੁਦਰਤ ਨੂੰ ਛੱਡਣ ਵਾਲਾ ਗੁਰੂ ਨਾਨਕ ਕਦੀ ਇਹ ਨਹੀਂ ਹੋ ਸਕਦਾ ਵੀ ਕੁਦਰਤ ਨੂੰ ਰੱਬ ਆਖੇ ਬਿਲਕੁਲ ਨਹੀਂ ਗੁਰਬਾਣੀ ਉਹ ਪੁੱਛੀਏ ਗੁਰਬਾਣੀ ਬਾਰ ਬਾਰ ਇਹ ਆਖ ਰਹੀ ਹੈ ਹਾਂ ਕੁਦਰਤ ਘਰ ਹੈ ਰੱਬ ਉਸ ਘਰ ਵਿੱਚ ਰਹਿੰਦਾ ਹੈ ਘਰ ਜਦੋਂ ਮਰਜ਼ੀ ਬਦਲ ਦਿੰਦਾ ਢਾ ਦਿੰਦਾ ਉਹ ਸਾਥ ਲੈਂਦਾ ਕੁਦਰਤ ਅਵਿਨਾਸ਼ੀ ਨਹੀਂ ਉਹ ਬਣਾਉਣ ਵਾਲਾ ਅਵਿਨਾਸ਼ੀ ਹੈ ਇਸ ਲਈ ਕੁਦਰਤ ਰੱਬ ਦਾ ਘਰ ਤਾਂ ਹੋ ਸਕਦੀ ਹੈ ਰੱਬ ਨਹੀਂ ਹੋ ਸਕਦੀ ਗੁਰੂ ਤੇਗ ਬਹਾਦਰ ਸਾਹਿਬ ਦੇ ਹੋਰ ਲਾਇਨ ਫਿਰ ਪੜ੍ਹਾਂ ਬੜੇ ਖੂਬਸੂਰਤ ਐਗਜ਼ਾਮਪਲ ਹੈ ਸਾਧੋ ਇਹ ਤਨ ਮਿਥਿਆ ਜਾਣੋ ਜਾਂ ਭੀਤਰ ਜੋ ਰਾਮ ਵਸਦਾ ਹੈ ਸੱਚ ਹੁੰਦਾ ਹੈ ਪਛਾਣੋ ਇਹਨਾਂ ਸ਼ਬਦਾਂ ਦਾ ਰਖਮਾਂਦਾ ਜਾ ਚੁੱਕਾ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ